आप लोग जहाँ भी रहे, खुश रहे, आबाद रहे, हंसते मुस्कुराते रहे, जो मेरे बहन भाई देश प्रदेश से देख रहे हैं, अल्लाह पाक उन्हें से तंदुरुस्ती अता फरमाए, जो परेशानी अल्लाह पाक उन्हें परेशानी दूर फरमाए, आमीन सुआमीन। इसी नेक दुआ के साथ आज का व्लॉग करते हैं जी शुरू, तो शाम को किन बहन भाई ने शेयर करने हैं, तो ऐसे अमल मेरे को बैठा सलाम करो बेटा। अस्सलाम वालेकुम। ते जैन जड़ा जैन ते बा कमरे से नहीं आना नु बुलाने सैम ਸੈਮ ਤੋਂ ਮੇਰੇ ਕੋਲ ਬੈਠਾ, ਇਹਨਾਂ ਦਾ ਨਾਮ ਮਿਲਦੇ ਜੁਲਦੇ ਨੇ, ਤੇ ਇਸ ਵਾਸਤੇ ਮੇਰੇ ਮੂੰਹ 'ਚ ਜ਼ਹਿਨ ਸੈਮ ਕਿੱਥੇ ਨਿਕਲ ਜਾਂਦਾ। ਜ਼ਹਿਨ ਇਬਾ ਆ ਜਾਓ। ਤੇ ਜੀ ਮੌਸਮ ਸਾਡੇ ਕੋਲ ਕਾਫੀ ਜਿਹੜਾ ਨਾ ਬਾਦਲ ਵੀ ਆਏ, ਇਹਨਾਂ 'ਤੇ ਗਰਮੀ ਬਹੁਤ ਜ਼ਿਆਦਾ ਹੋਈ ਆ, ਅਸੀਂ ਬੁਰੀ ਕਰੀ ਬਹੁਤ ਜ਼ਿਆਦਾ, ਤੇ ਇਸ ਵਾਸਤੇ ਜਿਹੜਾ ਨਾ ਕਮਰੇ 'ਚ ਗਰਮੀ ਤੋਂ ਬਾਹਰ ਗਰਮੀ ਲੱਗ ਰਹੀ ਹੈ। ਮੌਸਮ ਤਾਂ ਮਾਮਾ ਛਾਲ ਹੈ, ਵਾ ਗਰਮੀ ਨਹੀਂ, ਬਸ ਖੱਪਸ ਬੜੀ। ਹਾਂਜੀ ਮਾਮਾ। ਸਲਾਮ ਕਰੋ। ਅਸਲਾਮ ਅਲੈਕੁਮ। ਕਮਰੇ 'ਚ ਖੇਲੀ ਜਾਂਦੇ ਨੇ ਬਾਹਰ, ਅਤੇ ਜਾਣ ਵਾਲੀ ਅਤੇ ਅਸੀਂ ਬਾਹਰ ਆ ਕੇ ਬਹਿ ਗਏ ਹਾਂ, ਮੌਸਮ ਵੇਖਣ ਵਾਸਤੇ ਵੀ ਮੌਸਮ ਸਹੀ ਠੰਡਾ ਹੈਗਾ, ਅਤੇ ਬਾਹਰ ਬਹਿ ਜਾਂਦੇ, ਅਤੇ ਬਾਹਰ ਬਹਿਣ ਜਿਹੜਾ ਨਾ ਗਰਮੀ ਬਹੁਤ ਜ਼ਿਆਦਾ ਹੈਗੀ, ਅਤੇ ਇਸ ਵਾਸਤੇ ਆਪਾਂ ਬਾਹਰ ਨਹੀਂ ਬਹਿ ਸਕਦੇ ਅਜੇ ਥੋੜ੍ਹੀ, ਅਤੇ ਬਾਕੀ ਕੰਮ ਸ਼ਾਮ ਕਰਨ ਵਾਲੇ ਹੈਗੇ ਨੇ, ਉਹ ਆਪਾਂ ਕਰਨਾ ਹੈ ਜਾਂ ਠੰਡਾ ਹੋ ਜਾਂਦਾ ਹੈਗਾ, ਅਤੇ ਮੌਸਮ ਜਿਹੜਾ ਉੱਥੋਂ ਸ਼ਾਇਦ ਹੋਰ ਵੀ ਠੰਡਾ ਹੋ ਜਾਵੇ, ਅਤੇ ਮੇਰੇ ਖਿਆਲ 'ਚ ਤਾਂ ਮੈਂ ਨਾ ਰੱਖ ਲਵਾਂ ਖਾਣ ਪਕਾਉਣ ਦਾ, ਕਰ ਲਵਾਂ ਟਾਈਮ ਨਾਲ, ਕਿਉਂਕਿ ਬਾਰਿਸ਼ ਨਾ ਆਏ ਫਿਰ ਸਾਨੂੰ ਖਾਣਾ ਬਣਾਉਣਾ ਮੁਸ਼ਕਿਲ ਹੋ ਜਾਂਦਾ, ਅਤੇ ਚੁੱਲ੍ਹਾ ਸਾਡਾ ਇੱਥੇ ਮਛਾਵੇਂ ਰੱਖਿਆ ਸੀ ਉੱਥੇ ਪਿਆ, ਇਹਨੂੰ ਜਿਹੜਾ ਨਾ ਉੱਥੇ ਸੱਟ ਸੁੱਟ ਕਰਨੇ ਹੈ ਕਰਕੇ, ਅਤੇ ਫਿਰ ਚਣੇ ਅੱਜ ਉਬਾਲਣੇ ਹੈ ਜੀ, ਆਪਾਂ ਅੱਜ ਸ਼ਾਮ ਦੇ ਰੂਟੀਨ ਜੀ ਬਣਾਉਣ ਲੱਗੇ ਚਣਿਆਂ ਦੇ ਸਾਲਣ, ਅਤੇ ਤੁਸੀਂ ਸਾਡੀ ਪੂਰੀ ਵੀਡੀਓ ਵੇਖਣੀ ਹੈ, ਅਤੇ ਵਿੱਚ ਛੱਡ ਕੇ ਨਹੀਂ ਭੱਜਣਾ, ਅਤੇ ਸਾਡੀ ਸਪੋਰਟ ਕੀਤਾ ਕਰੋ, ਪੂਰੀ ਵੀਡੀਓ ਵਾਚ ਕੀਤਾ ਕਰੋ, ਅਤੇ ਜਿਹੜੇ ਮੇਰੇ ਬਣਾ ਭਾਈ ਨਵੇਂ ਵੇਖਣ ਵਾਲੇ ਨੇ ਉਹ ਸਾਨੂੰ ਜਿਹੜਾ ਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਕਰਨ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਉਹਨਾਂ ਤੱਕ ਪਹਿਲੇ ਪਹੁੰਚ ਸਕੇ, ਅਤੇ ਜੀ ਹੁਣ ਅਸੀਂ ਕਰਨੇ ਜੀ ਕੰਮ ਸ਼ਾਮ, ਅਤੇ ਚਲੋ ਮੈਂ ਚੁੱਲ੍ਹਾ ਸੱਟ ਸੁੱਟ ਕਰ ਲਵਾਂ, ਚੁੱਲ੍ਹਾ ਸਾਡਾ ਪਿਆ ਸਾਫ਼ ਕਰਨ ਵਾਲਾ, ਅਤੇ ਜੀ ਗਰਮੀ ਬੜੀ ਲੱਗ ਰਹੀ ਹੈ, ਅਤੇ ਮੈਂ ਉਹਨਾਂ ਜਿਹੜਾ ਮਸਾਲਾ ਮਸੂਲਾ ਪਹਿਲੇ ਬਣਾ ਲਵਾਂ, ਅਤੇ ਫਿਰ ਚੁੱਲ੍ਹਾ ਜਿਹੜਾ ਰੱਖ ਕੇ ਚਣੇ ਬਾਲਣੇ, ਅਤੇ ਅੱਲਾ ਪਾਕ ਠੰਡਾ ਮੌਸਮ ਕਰੇ ਸਹਿਮ ਅਲੀ, ਅਤੇ ਜਾਣ ਤਿੱਬਾ ਤੋਂ ਅੰਦਰ ਚਲੇ ਗਏ, ਸਹਿਮ ਕਹਿੰਦਾ ਮੰਮੀ ਅੰਦਰ ਜਾਣਾ ਬਾਅਦ ਗਰਮੀ ਬੜੀ, ਜਾ ਅੰਦਰ ਜਾਣਾ, ਮੈਂ ਮਸਾਲਾ ਤਿਆਰ ਕਰ ਲੈਂਦੀ ਹਾਂ, ਮੈਂ ਮਸਾਲਾ ਬਣਾ ਲਵਾਂ, ਗੰਢੇ ਗੁੰਢੇ ਬਣਾ ਲਵਾਂ, ਰੂਮ ਥਾਮ ਛਿੱਲ ਲਵਾਂ, ਅਤੇ ਫਿਰ ਆਪਾਂ ਬਣਾਵਾਂਗੇ ਚਣਿਆਂ ਨੂੰ ਸਾਲਣ, ਉਹਨੇ ਜਿਹੜਾ ਨਾ ਇੰਤਜ਼ਾਰ ਕਰੋ ਜੀ। ਮਸਾਲਾ ਬਣਾ ਲਿਆ ਸੀ, ਚੁੱਲ੍ਹਾ ਵਗੈਰਾ ਧੋਣ ਵਾਲਾ ਸੀ ਉਹ ਧੋ ਕੇ ਰੱਖਿਆ, ਬਰਤਨ ਲਿਆ ਕੇ ਰੱਖੇ, ਡੱਬੇ ਵਗੈਰਾ ਆਪਾਂ ਸਾਰੇ ਰੱਖ ਲੈ ਨੇ, ਅਤੇ ਮਸਾਲੇ ਵੀ ਆਪਣੇ ਸਾਰੇ ਤਿਆਰ ਕਰ ਲਏ ਨੇ, ਅਤੇ ਹੁਣ ਆਪਾਂ ਪਕਾਉਣਾ ਸ਼ੁਰੂ ਕਰਨੇ ਜੀ ਚਣਿਆਂ ਦਾ ਸਾਲਣ, ਅਤੇ ਪਹਿਲੇ ਰੱਖਣਾ ਜਿੱਥੇ ਕੁੱਕਰ ਬਾਲਣੇ ਆ ਅੱਗ, ਜੋ ਪਾ ਦਿੱਤਾ ਜੋ ਗਰਮ ਹੋ ਜਾਂਦਾ, ਫਿਰ ਪਾਵਾਂਗੇ ਜੀ ਪਿਆਜ਼, ਗੰਢੇ ਕੱਟੇ, ਅਤੇ ਇੰਨੀ ਦੇਰ ਨੂੰ ਮੈਂ ਮਸਾਲਾ ਜਿਹੜਾ ਨਾ ਉਹ ਕੁੱਟ ਲਵਾਂ, ਠੀਕ ਕਰ ਲਵਾਂ, ਦਰੀ ਡੰਡਾ ਵੀ ਦੁੱਬ ਕੇ ਲਿਆ ਹੁੰਦਾ ਸੀ, ਡੱਬੇ ਵਗੈਰਾ ਸਾਰਾ ਕੁਝ ਰੱਖ ਲਿਆ, ਅਤੇ ਹੁਣ ਇਹਨੂੰ ਮਸਾਲੇ ਨੂੰ ਕੁੱਟ ਲਈ, ਨਾਲ ਜੋ ਗਰਮ ਹੋ ਜਾਂਦਾ ਫਿਰ ਇਹਦੇ ਪਾਉਣੇ ਪਿਆਜ਼, ਆਪਣਾ ਗਿਓ ਗਰਮ ਹੋ ਗਿਆ ਹੋਣਾ, ਪਾਣੇ ਜੀ ਕਹਿੰਦੇ ਉਹ ਕਾਫੀ ਗਰਮ ਹੋ ਗਿਆ, ਮਸਾਲਾ ਵੀ ਬਹੁਤ ਕੁੱਟ ਕਰਾ ਕੇ ਮੈਂ ਬਹੁਤ ਵਿਚਾਰ ਇੱਥੇ ਵੀ ਜਾਂ ਤਾਂ ਪਾਣੇ ਬਸ ਮੰਮੀ ਲਾ ਨਿਕਲ ਜਾਂਦੀ, ਮਸਾਲਾ
ਬੱਚੇ ਚੀਜ਼ ਵਾਸਤੇ ਕਹਿ ਰਹੇ ਨੇ ਮੰਮਾ ਅਸੀਂ ਨਾ ਕੌਣ ਖਾਣੀ ਕੌਣ ਵਾਸਤੇ ਮਾਂ ਦਾ ਬਾਈ ਕੋਨਾ ਵਾਲਾ ਇਹਨਾਂ ਨੂੰ ਕੋਨਾ ਬੜੀਆਂ ਪਸੰਦ ਨੇ ਤੇ ਕਹਿੰਦੇ ਨੇ ਮੰਮਾ ਅਸੀਂ ਲੈਣੀਆਂ ਨੇ ਕੋਨਾ ਚਿਕਨ ਦੇ ਫਰਾਈ ਹੋ ਗਿਆ ਨਾ ਤੇ ਹੁਣ ਆਪਾਂ ਪਾਉਣੇ ਜ਼ੀਰਾ ਮਸਾਲਾ ਇਹ ਜ਼ੀਰਾ ਮਸਾਲਾ ਬੱਚੇ ਲੈ ਕੇ ਜੀਰ ਜੀ ਮਸਾਲਾ ਰਾਹ ਤੇ ਗੰਢੇ ਫਰਾਈ ਹੋ ਗਏ ਆਪਾਂ ਪਾਣੀ ਜੀ ਲਾਲ ਮਿਰਚਾਂ ਜੀ ਮਸਾਲਾ ਗੰਢੇ ਗੁੰਢੇ ਹੋ ਗਏ ਫਰਾਈ ਤੇ ਪਾ ਦਿੰਦੇ ਜੀ ਮਿਰਚਾਂ ਲਾਲ ਹਲਦੀ ਹੈ ਜੀ ਨਮਕ ਪਾ ਦਿੰਦੇ ਹਾਂ ਜੀ ਵਿੱਚ ਪਾਉਣੇ ਲਾਲ ਟਮਾਟਰ ਵੀ ਗਰਮ ਮਸਾਲਾ ਵੀ ਪਾ ਦਿੰਦੇ ਹਾਂ ਵਿੱਚ ਕੁਛ ਥੋੜ੍ਹਾ ਜਿਹਾ ਉੱਪਰ ਪਾਵਾਂ ਦਾ ਜਦੋਂ ਪੱਕ ਗਿਆ ਹੋਵੇ ਅਤੇ ਕੁਛ ਹੋਣਾ ਜਿਹੜਾ ਕਰਕੇ ਵਿੱਚ ਪਾ ਦਿੰਦੇ ਮਸਾਲਾ ਹੋ ਗਿਆ ਫਰਾਈ ਤਾਂ ਹੁਣ ਆਪਾਂ ਪਾਉਣੇ ਜੀ ਪਾਣੀ ਇਹਦੇ ਵਿੱਚ ਪਾਣੀ ਪਾ ਕੇ ਉੱਬਲ ਜਾਏਗਾ ਤਾਂ ਫਿਰ ਪਾਵਾਂਗੇ ਚਣੇ ਪਾਣੀ ਲਾ ਦਿੱਤਾ ਹੈ ਤਾਂ ਹੁਣ ਉੱਤੇ ਢੱਕਣਾ ਦੇ ਦਿੱਤੇ ਨੂੰ ਉਬਲਣ ਵਾਸਤੇ ਰੱਖ ਦਿੰਦੇ ਪਾਣੀ ਉਬਲ ਜਾਏਗਾ ਫਿਰ ਆਪਾਂ ਪਾਵਾਂਗੇ ਜੀ ਉੱਨੀ ਦੇਰ ਇਹਨੂੰ ਉਬਲਣ ਦਿੰਦੇ ਅਤੇ ਬਾਕੀ ਮੈਂ ਡੱਬੇ ਡੱਬੇ ਜਿਹਨਾਂ ਨੂੰ ਰੱਖ ਦੇਵਾਂ ਜੀ ਪਾਣੀ ਆਪਣਾ ਉਬਲ ਗਿਆ ਵੇਖੋ ਮਾਸ਼ਾਅੱਲਾ ਜੀ ਦੋਵੇਂ ਆ ਰਹੇ ਨੇ ਇਹ ਪਾਣੀ ਉਬਲ ਗਿਆ ਅੱਛੇ ਤਰੀਕੇ ਨਾਲ ਅਤੇ ਚਣੇ ਵੇਖ ਕੇ ਕਿੰਨੇ ਸਾਫ਼ ਧੋ ਕੇ ਵੇਖ ਕੇ ਰੱਖੇ ਸਨ ਫਿਰ ਧੋ ਕੇ ਲਿਆਉਂਦੇ ਨੇ ਧੋਣੇ ਇਹਨੂੰ ਪਾਣੀ ਜੀ ਵੇਖ ਜੀ ਉਹਨਾਂ ਦੇ ਪਾ ਦਿੱਤੇ ਨੇ ਚਣੇ ਪੱਕਣ ਵਾਸਤੇ 30 ਮਿੰਟ ਵਾਸਤੇ ਰੱਖ ਦਿੰਦੇ ਮੁੰਡਾ ਚ ਪੱਕ ਜਾਏਗਾ ਤੇ ਉਨੀ ਦੇਰ ਨੂੰ ਨਾ ਮੈਂ ਬਣਾ ਲੈਂਦੀ ਹਾਂ ਜੀ ਨਮਕੀਨ ਚਾਵਲ ਬਣਾਉਣੇ ਨੇ ਨਾਲ ਸੁਣਿਆ ਦੇ ਜਿਨ੍ਹਾਂ ਦੇ ਸਾਲੋਂ ਨੇ ਨਾਲ ਨਮਕੀਨ ਚਾਵਲ ਬਾਲਣੇ ਨੇ ਨਮਕੀਨ ਚਾਵਲ ਆਪਾਂ ਪਕਾਉਣੇ ਨੇ ਤਾਂ ਗੰਢਾ ਦਾ ਇਸਤੇਮਾਲ ਕਰਨਾ ਗੰਢੇ ਵਾਲੇ ਚਾਵਲ ਬਣਾਉਣੇ ਥੋੜ੍ਹਾ ਜਿਹਾ ਪਾਉਣੇ ਜੀ ਗਿਓ ਨਾਲ ਆਪਾਂ ਪਾ ਦਿੰਦੇ ਜੀ ਗੰਢਾ ਗੰਢਾ ਜਿਹੜਾ ਨਾ ਖੋ ਕੇ ਬਣਾ ਕੇ ਰੱਖਿਆ ਹੈ ਫਿਰ ਫਿਰ ਕਟਾਈ ਕਰਕੇ ਇਹਦੇ ਵਿੱਚ ਪਾ ਦਿੰਦੇ ਇੱਕ ਸਿਰਫ ਗੰਢੇ ਦਾ ਤੜਕਾ ਲਾਉਣਾ ਆਪਾਂ ਅਤੇ ਨਮਕੀਨ ਚਾਵਲ ਪਾਉਣੇ ਨੇ ਬਸ ਇੱਕ ਗੰਢੇ ਦਾ ਨਾ ਤੜਕਾ ਲਾ ਕੇ
ਤੇ ਪਾਣੀ ਮਿਣ ਕੇ ਪਾ ਦੇਣਾ, ਨਮਕ ਪਾ ਦੇਣਾ ਤੇ ਇਹਨਾਂ ਚਾਵਲਾਂ ਨੂੰ ਪਾ ਦੇਣਾ। ਇਹ ਇਹਦੀ ਰੈਸਪੀ ਨਮਕੀਨ ਚਾਵਲਾਂ ਦੀ। ਤੇ ਜਿਹੜਾ ਦੂਜਾ ਨਾ ਸਾਲਣਾ ਉਹ ਪੱਕਦਾ ਰਹੇਗਾ, ਨਾਲ ਚਾਵਲ ਹੀ ਉੱਬਲ ਜਾਣਗੇ। ਜੇ ਗੰਢਾ ਪਾਇਆ ਨਾ ਤੇ ਨਾਲ ਨਮਕ ਵੀ ਪਾ ਦਿੰਦੇ ਹਾਂ। ਪਾਣੀ ਲਾ ਦਿੱਤਾ ਗੰਢਾ ਤੇ ਨਮਕ ਫਰਾਈ ਕਰਕੇ ਤੇ ਦਿਓ ਵਿੱਚ ਤੇ ਪਾਣੀ ਲਾ ਦਿੱਤਾ। ਪਾਣੀ ਦਾ ਮਿਣ ਕੇ ਲਾਇਆ ਚਾਵਲਾਂ ਦੇ ਹਿਸਾਬ ਨਾਲ ਤੇ ਬਾਕੀ ਹੁਣ ਇਹਨਾਂ ਨਾ ਉੱਬਲ ਜਾਂਦਾ ਤੇ ਫਿਰ ਪਾਵਾਂਗੇ ਚਾਵਲ। ਹੁਣ ਇਹਦੇ ਢੱਕਣਾ ਲਾ ਕੇ ਰੱਖ ਦਿੰਦੇ ਹਾਂ ਤੇ ਇਹ ਵੀ ਕੋਲ ਪੱਕਦਾ ਰਹਿ ਗਿਆ ਤੇ ਇਹ ਉੱਬਲ ਜਾਣਗੇ ਤੇ ਨਾਲ ਨਾਲ ਇਹ ਵੀ ਪੱਕ ਜਾਣਗੇ ਚਾਵਲ ਵੀ। ਤੇ ਚਲੋ ਜੀ ਮੈਂ ਥੋੜ੍ਹਾ ਜਿਹਾ ਮੱਖਣ ਦੇ ਪੱਖੇ 'ਤੇ ਚਲੀ ਜਾਵਾਂ, ਇੱਥੇ ਸੇਕਾ ਬਹੁਤ ਲੱਗੀ ਜਾਂਦਾ। ਪਾਣੀ ਆਪਣਾ ਉੱਬਲ ਗਿਆ ਤਾਂ ਪਾਣੀ ਮਸਾਲਾ ਪਾਣੀ ਬੋਇਲ ਹੋ ਗਿਆ, ਇੱਕ ਮਸਾਲਾ ਬਾਲਾ ਆ ਗਿਆ ਤਾਂ ਆਪਾਂ ਪਾਣੀ ਵੀ ਚਾਵਲ ਚਾਵਲ ਆਪਾਂ ਪਾ ਦਿੰਦੇ ਹਾਂ ਵਿੱਚ। ਪਾਣੀ ਤਾਂ ਉੱਬਲ ਗਿਆ, ਚਾਵਲ ਪਾ ਦਿੱਤੇ ਨੇ ਵਿੱਚ ਤੇ ਲਾ ਕੇ ਅਤੇ ਢੱਕਣਾ ਦੇ ਦਿੰਦੇ ਹਾਂ ਤੇ ਮੇਰੇ ਪੱਕ ਜਾਣਗੇ। ਜਦੋਂ ਮੁਕੰਮਲ ਪੱਕ ਗਏ ਫਿਰ ਭੈਣਾਂ ਭਾਈ ਨੇ ਫਿਰ ਕਰਾਂਗੇ ਵਿੱਚ ਪਾ ਕੇ ਲਾ ਕੇ ਚੁੱਲ੍ਹੇ ਦੇ ਦਿੰਦੇ ਹਾਂ ਜੀ ਢੱਕਣਾ। ਅਤੇ ਹੁਣ ਇਹਨੂੰ ਪੱਕਣ ਵਾਸਤੇ ਰੱਖ ਦਿੰਦੇ ਹਾਂ, ਇਹ ਵੀ ਪੱਕ ਰਿਹਾ ਇਹ ਵੀ ਪੱਕ ਰਿਹਾ ਅਤੇ ਫਿਰ ਇਹਦੇ ਵਿੱਚ ਤਾਂ ਪੱਕ ਜਾਣਗੇ ਫਿਰ ਭੈਣ ਭਾਈ ਨੇ ਫਿਰ ਕਰਾਂਗੇ। ਖਾਣਾ ਤਾਂ ਪੱਕਣੇ ਰੱਖ ਦਿੱਤਾ, ਚਾਹ ਪਾ ਦੇਣੀ ਜੇ ਖੰਡੀ ਤੋਂ ਵਾਹ ਲੈਣ ਵਾਸਤੇ। ਅਤੇ ਦੱਸੋ ਜਿਹੜੇ ਨੂੰ ਖਾ ਰਹੇ ਸਨ ਤਾਪੀਆਂ ਅਤੇ ਮੈਨੂੰ ਵੀ ਦੇ ਦਿੱਤੀ ਨੇ ਤਾਂ ਕਿ ਇੱਕ ਮੈਂ ਖਾ ਲਈ ਮੂੰਹ ਪਾ ਦਿੱਤੇ ਇੱਕ ਮੇਰੇ ਕੋਲ ਅਤੇ ਮੂੰਹ ਵੀ ਆ ਰਹੇ ਨੇ। ਆਹ ਆਹ ਬੱਚੇ ਗਿਆ ਕੱਪੜਿਆਂ ਦੇ ਹਾਲ ਹੋਏ ਲੋ ਗਰਮੀ ਤੇ ਕੀ ਹੋ ਜਾਂਦੇ ਗਰਮੀ ਕਾਫੀ ਹੈ ਤੇ ਉਹ ਕੱਪੜਿਆਂ ਦਾ ਪੱਤਾ ਨਾ, ਕੱਪੜੇ ਵੀ ਧੋਣ ਵਾਲੇ ਪੈਰ ਨਾਲ ਜੁੱਤੇ ਸੋਣੇ ਤੇ ਚਲੋ ਕੋਈ ਲੱਭ ਕੇ ਦਿੰਦੇ ਆ ਕੱਪੜੇ ਵੀ ਚੇਂਜ ਕਰ ਲੈਂਦਾ। ਮਾਸ਼ਾਅੱਲਾ ਮਾਸ਼ਾਅੱਲਾ ਆਪਣਾ ਨਾ ਦੋਨੋਂ ਡਿਸ਼ਾਂ ਤਿਆਰ ਹੋ ਗਈਆਂ ਨੇ ਐਵੇਂ। ਮਾਸ਼ਾਅੱਲਾ ਜੀ ਪਿਆਰੇ ਪਿਆਰੇ ਚਨਿਆਂ ਦੇ ਸਾਲਣ ਪੱਕ ਗਿਆ ਤੇ ਮਾਸ਼ਾਅੱਲਾ ਇੰਨੇ ਪਿਆਰੇ ਗੁਲਦੇ ਹਨ ਨਾ, ਮਾੜਾ ਜਿਹਾ ਟੱਚ ਕਰੋ ਤੇ ਐਵੇਂ ਫੇਸ 'ਤੇ ਆਉਂਦੇ ਨੇ। ਸਵਾਦ ਮਾਸ਼ਾਅੱਲਾ ਬੜਾ ਪਿਆਰਾ ਟੇਸਟੀ ਬਣਿਆ ਤੇ ਛੋਰਾ ਇਸਦੇ ਥੋੜ੍ਹਾ ਜਿਹਾ ਵਾਹ ਲਾਇਆ ਕੇ ਆਪਾਂ ਖਾਣੇ ਨਾਲ ਚਾਵਲ ਇਹਨਾਂ ਦੇ ਤੇ ਚਾਵਲ ਮਾਸ਼ਾਅੱਲਾ ਜੀ ਬਣ ਗਏ ਨੇ ਆਪਣੇ ਨਮਕੀਨ ਚਾਵਲ ਜਿਹੜੇ ਆ ਦੇਖੋ ਬੜੇ ਪਿਆਰੇ।
ਲਗਨ ਦਾ ਤੜਕਾ ਲਾ ਕੇ ਬਣਾਇਆ ਨਾ ਦਿਨ ਦੇ ਨਾਲ ਕਸ਼ਮੀਰ ਵੀ ਪਿਆਰੀ ਆ ਰਹੀ ਅਤੇ ਚਾਵਲ ਬਣੇ ਵੀ ਸਹੀ ਮਜ਼ੇਦਾਰ ਨੇ ਅਤੇ ਉਹ ਜੈਨ ਵਾਲੇ ਤਰਿਆ ਨੂੰ ਗਿਆ ਚਣੇ ਲੈ ਗਿਆ ਅਤੇ ਸਾਰੇ ਪਿਓ ਪੁੱਤਰ ਤਿੰਨੇ ਹੀ ਚਣਿਆਂ ਦੇ ਲਾਚ ਲੱਗੇ ਅਜੇ ਆਪਾਂ ਚਾਵਲ ਚਣੇ ਵੀ ਖਾਣੇ ਨੇ ਇੰਨੇ ਮਜ਼ੇਦਾਰ ਚਣੇ ਬਣੇ ਨੇ ਅਸੀਂ ਚਮਚੀਆਂ ਨਾਲ ਲਾ ਕੇ ਖਾਣਾ ਉਹ ਸੁੱਕੇ ਲੈ ਗਿਆ ਨੇ ਖਾਣ ਵਾਸਤੇ ਕੌਲੀ ਭਰੀ ਸੀ ਮੁਕਾ ਕੇ ਚਲੋ ਉਹਨਾਂ ਨੂੰ ਚਾਵਲ ਪਾ ਕੇ ਦੇਣੀ ਆ ਅਤੇ ਚਾਵਲ ਚਣੇ ਖਾ ਲਿਆ ਜੀ ਅੱਛਾ ਚਿੰਬੜ ਜਾਂਦੇ ਨਾ ਫਿਰ ਕੱਲੇ ਨਾ ਮੁਕਾਲੇ ਚਾਵਲ ਹੀ ਬੜਾ ਪਿਆਰਾ ਹੋਇਆ ਦੇਖੋ ਜੀ ਕਿੰਨੀ ਪਿਆਰੀ ਆਪਣੀ ਡਿਸ਼ ਤਿਆਰ ਹੋ ਗਈ ਇੱਕ ਮਿੰਟ ਹੋਰ ਵੀ ਥੋੜ੍ਹਾ ਟੱਚ ਦੇ ਦਿੰਦੇ ਕੱਚੇ ਗੰਢੇ ਦਾ ਟੱਚ ਬੜਾ ਹੀ ਪਿਆਰਾ ਲੱਗਦਾ ਹੈ ਲਓ ਜੀ ਹੁਣ ਆਖੋ ਚਾਵਲ ਹਾਂ ਤੇ ਜੀ ਮੈਂ ਪਹਿਲੇ ਦੇ ਲਵਾਂ ਆਪਣੇ ਭੈਣਾਂ ਭਾਈਆਂ ਨੂੰ ਲਓ ਜੀ ਖਾਓ ਪਹਿਲੇ ਤੁਸੀਂ ਟੇਸਟ ਕਰੋ ਅਤੇ ਫਿਰ ਅਸੀਂ ਖਾਵਾਂਗੇ ਪਿਆਰੇ ਬਣੇ ਨੇ ਮਾਸ਼ਾ ਲਓ ਅਤੇ ਹੁਣ ਮੀਆਂ ਜੀ ਦੋ ਬੱਚਿਆਂ ਦੋ ਤੂੰ ਪਹਿਲੇ ਲੈਣੇ ਨੇ ਤੁਸੀਂ ਚੈੱਕ ਕਰ ਲਿਆ ਨਾ ਚਾਵਲ ਕਿਸ ਤਰ੍ਹਾਂ ਦੇ ਬਣੇ ਨੇ ਚਣੇ ਬਣਾ ਕੇ ਉੱਪਰ ਪਾ ਕੇ ਬੜੇ ਟੇਸਟੀ ਅਤੇ ਮਜ਼ੇਦਾਰ ਹੁਣ ਅਸੀਂ ਚੈੱਕ ਕਰਨੇ ਵੀ ਕਿਸ ਤਰ੍ਹਾਂ ਦੇ ਬਣੇ ਇਹਨਾਂ ਦਿਓ ਨਾ ਬੱਚਿਆਂ ਨੂੰ ਚਣੇ ਪਾ ਦੇ ਗੰਢੇ ਤੂੰ ਤੇ ਗੰਢੇ ਤੂੰ ਦੇ ਚਲੋ ਠੀਕ ਹੈ ਮੈਨੂੰ ਪੁੱਛ ਲੈ ਚਣੇ ਪਾਣੇ ਕਿ ਚੀਨੀ ਪਾਣੀ ਨਹੀਂ ਕਹਿੰਦਾ ਤਾਂ ਪਿਆ ਲਓ ਜੀ ਕਹਿੰਦਾ ਮੈਨੂੰ ਨਾ ਉੱਤੇ ਗੰਢੇ ਪਾ ਦੇ ਚਣੇ ਪਾ ਦੇ ਚਮਚੇ ਸਾਡਾ ਮੁੰਡਾ ਜਿਹੜਾ ਨਾ ਮਿੱਠੇ ਚਾਵਲਾਂ ਦਾ ਬੜਾ ਸ਼ੌਕੀਨ ਹੈਗਾ ਜੈਨ ਵਾਲੀ ਜਿਹੜਾ ਨਾ ਮਿੱਠੇ ਚਾਵਲ ਬਹੁਤ ਸ਼ੌਕ ਨਾਲ ਖਾਂਦਾ ਮਿੱਠੀ ਚੀਜ਼ ਤਾਂ ਤਾਂ ਕਰਕੇ ਪੁੱਛਣੇ ਵੀ ਚੀਨੀ ਪਾਣੀ ਕਿ ਚਣੇ ਪਾਣੀ ਹਾਂ ਫੈਮਿਲੀ ਬੇਟਾ ਤੇਰੇ ਤੂੰ ਦੱਸ ਵੈਸੇ ਲੱਗ ਪਿਆਰਾ ਖਾਣ ਜਿਹੜੇ ਮੇਰੇ ਭੈਣ ਭਾਈ ਨੇ ਕਿਸੇ ਨੇ ਖਾਣੇ ਨੇ ਫਟਾਫਟ ਆਇਓ ਮਜ਼ੇਦਾਰ ਬਾ ਕਹਿਣ ਗਈ ਬਾਹਰ ਉਹਨੇ ਦੱਸਣਾ ਸੀ ਉਹ ਕਹਿੰਦੀ ਮੰਮਾ ਬੜੇ ਟੇਸਟੀ ਚੀਜ਼ ਪੱਕੀ ਹੈ ਬਾ ਕਹਿਣ ਗਈ ਬਾਹਰ ਨੂੰ ਆਵਾਜ਼ ਮਾਰ ਲੈਂਦੇ ਉਹ ਵੀ ਖਾ ਲੈਂਦੇ ਮੈਂ ਨਾ ਆਪਣੀ ਪਲੇਟ ਲਾਉਣ ਲੱਗੀ ਹਾਂ ਬੱਚਿਆਂ ਨੂੰ ਤਾਂ ਦੇ ਦਿੱਤਾ ਜੋ ਮੈਂ ਖੁਦ ਆਪਣੀ ਪਲੇਟ ਲਾ ਕੇ ਅਤੇ ਆਪ ਖਾ ਲੈਂਦੀ ਸਾਡੇ ਕੋਲ ਵੀ ਆ ਕੇ ਬਹਿ ਜਾ ਕਦੋਂ ਦਿਮਾਗ ਉੱਥੇ ਥੱਲੇ ਥੱਲੇ ਬਹਿ ਕੇ ਖਾਂਦੇ ਹੋ ਕੋਲ ਆ ਕੇ
ਮਜ਼ਾ ਆਉਂਦਾ ਜਿਹੜੀ ਚੀਜ਼ ਖਾਣੀ ਹੋਵੇ ਦੋ ਦੋ ਬੰਦਾ ਪਾ ਕੇ ਖਾ ਲੈਂਦਾ। ਚਲੋ ਜੀ ਮੈਂ ਮੀਆਂ ਦੀ ਫਰਮਾਇਸ਼ ਸੀ, ਮੈਂ ਤਾਂ ਮੀਆਂ ਦੇ ਕੋਲ ਜਾ ਕੇ ਜਾਂਦੀ ਹਾਂ ਅਤੇ ਪਾਣੀ ਤਾਂ ਮੀਆਂ ਦੀ ਲੈਂਦਾ ਨਹੀਂ, ਮੰਮੀ ਜਾ ਜਾ ਕੇ ਖਾਣ ਖਾ ਲਿਆ ਪਾਣੀ ਦੀ ਬੋਤਲ ਲੈ ਆਈ, ਬੱਚੇ ਦੇਖੋ ਖਾ ਲੈਣਾ ਚਾਵਲ ਮੰਮੀ ਪਾਣੀ ਪੀ ਲੈਣਾ। ਜਦੋਂ ਪਾਣੀ ਲੈ ਕੇ ਆ ਗਈ ਮੈਂ ਕਿਹਾ ਬੱਚੇ ਵੀ ਇਹਨੇ ਖਾਈ ਜਾ ਰਹਿਣ ਮੀਆਂ ਦੀ ਵੀ ਖਾਈ ਜਾ ਰਹਿਣਾ, ਪਾਣੀ ਪਾਣੀ ਵੀ ਪਾ ਕੇ ਦੇ ਲਵਾਂ ਬੱਚਿਆਂ ਨੂੰ ਮੀਆਂ ਦੀ ਵੀ ਲੈ ਪਾ ਰਿਹਾ ਬੱਚਿਆਂ ਨੂੰ ਪਾਣੀ ਆ। ਰਸਤਾ ਦਾ ਖਾਣਾ ਤਾਂ ਬਹੁਤ ਬਣਾਇਆ ਸੀ, ਖਾਣਾ ਤਾਂ ਬਣਾ ਲਿਆ, ਬਾਕੀ ਤੁਹਾਨੂੰ ਪਸੰਦ ਆ ਜਾਂਦਾ ਮਾਸ਼ਾਅੱਲਾ ਸਾਰਾ ਖਾਣੇ ਬਣਾ ਲਈ ਆ। ਚਲੋ ਜੀ ਹੁਣ ਮੈਂ ਖਾ ਲੈਂਦੇ ਹਾਂ ਆਪ, ਅਤੇ ਮੀਆਂ ਜੀ ਵੀ ਖਾ ਲੈਣ, ਬੱਚੇ ਵੀ ਧੀ ਬਾ ਜਿਹੜੇ ਉੱਥੇ ਲੰਘ ਗਏ ਅਜੇ ਆਈ ਨਹੀਂ, ਅਤੇ ਜਿਹੜੇ ਮੇਰੇ ਭੈਣ ਭਾਈਆਂ ਨੇ ਖਾਣਾ ਖਾਣਾ ਚਾਹੁੰਦੇ ਨੇ ਨਾਲ ਖਾ ਸਕਦੇ ਨੇ। ਅਤੇ ਸਾਡੀ ਵੀਡੀਓ ਅੱਛੀ ਲੱਗੀ ਤਾਂ ਸਾਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਪਿਆਰਾ ਕਮੈਂਟ ਕਰੋ। ਅੱਲਾ ਹਾਫਿਜ਼। ਅੱਲਾ ਹਾਫਿਜ਼। ਅੱਲਾ ਹਾਫਿਜ਼।